दर्शकों का अज्ज दे खास खबर एक नज़र प्रोग्राम दे विच ते इस प्रोग्राम च लैके हाजिर होए हैं कुछ एक प्रमुख खबरां जो कि अज्ज दीआं अखबारां दीआं ने सुर्खियां करांगे विचार चर्चा ते विचार चर्चा च अज्ज शामिल ने अज्ज दी आवाज़ अखबार के संपादक बलजीत सिंह जी बराड़। स्वागत जी। शुक्रिया जी, बहुत बहुत धन्यवाद। सो बराड़ साहब, सब तो पहला एक चंगी खबर आई है। भारत के प्रधानमंत्री डॉक्टर मनमोहन सिंह होना ने ऐलान किया कि 2017 तक सो अगली 5 साल योजना के जो सेहत सेवावान बेहतर की जाएगियाँ तो उसके लिए बजट भी दुगना कर दिया जाएगा। सो सेहत सेवावान का देश भर के मंदा हाल खबर चर्चित रहा ने। सो प्रधानमंत्री का यह ऐलान कितना कायम समझ लो? दर साहब, असल जो प्रस्ताव है काफ़ी समय तो विचारा जा रहा है। जी 12वीं 5 साल योजना उत्ते काम हो रहा है, वो मतलब 2.5% जो GRDP का टोटल साड़ी इनकम है, जी आमदन है, वह सेहत और सिक्ख्या सेवावान लिए रखा जाना। पहला जो आधा ये 1.4 के करीब है, पर मैं समझदा ये हले भी घट है। जिस तरह के साढ़े इतने हालात ने, खास तौर पर सेहत सेवावान का, स्कूलों का, जिवें तुसीं देखी है सिक्ख्या विभाग का, उहदे विच होर ज़्यादा पूंजी निवेश की जरूरत हैगी। ये मेरा ख्याल है जिस तरह साड़ियाँ वख वख जिहड़ी जथेबंदियां ने वख वख अध्ययन ने वो ये कह रहे हैं भी घट्टो घट 5% खर्च होना चाहिए। साड़ी कुल जिहड़ी इनकम है, कौमी आमदन है, उहदे विचों 5% घट्टो घट खर्च होना चाहिए। 2.5% दे नाल भी ये खर्चे पूरे नहीं होने, ना ही इहदे विच कोई वड्डा बदलाव आ सकता है। जे असीं वड्डा बदलाव करना है सेहत सेवावान दे विच, क्योंकि सेहत सेवावान का बहुत निजीकरण हो चुका है। जिहड़े आम लोग ने वो बहुत परेशान ने, बहुत महंगीआं सेहत सेवावान ने। उन्होंने खास तौर पर सरकारी हस्पतालों का कामकाज सुधारन के लिए, सरकारी स्कूलों का कामकाज सुधारन के लिए, यूनिवर्सिटियां का बड़े जिहड़े साड़ियां संस्थावां ने उन्होंने कामकाज सुधारन लिए होर पैसा चाहिए, होर बजट सरकार ने चाहिए भी 5% घट्टो घट्ट करे। ठीक है जी। सो इस पासे अच्छा जो संकेत है सरकार ने दिता है। असं प्रोग्राम के अगली खबर लेने जी कि अतवाद विरुद्ध कौमी केंद्र स्थापित करने के लिए सो NCTC ये चर्चित है बीते दिनों तो काफ़ी। हुण गृहमंत्री पी चिदंबरम जी ने यह कहा कि सूबे भर जो देश भर के सूबे ने गृह सकत्तरां ते DGPs की एक मीटिंग 9 मार्च में उन्होंने बुलाई है। सो तुहानू की लगता है कि इस मीटिंग के दौरान कोई ना कोई आम सहमति, क्योंकि अजे भी 14 मुख्यमंत्री विरोध कर रहे हैं वक् वक् सूबे के, आम सहमति बनाने में मदद मिल सकती है? जी बिल्कुल, असल च सरकार की गलती सी, केंद्र सरकार की, उन्होंने पहले ही राज्यों को प्रोसेस लेना चाहिए सी। केंद्रीय गृह मंत्रालय ने अपने तौर पर पहले इस तरह की ऐलान करता, उस तो बाद राज्यों ने जो प्रतिक्रम किया फिर इस गल के पिछे हटना पे। मैं समझता इस तरह की मीटिंग जो शुरू हो जाती तो ज़्यादा अच्छा नतीजा आ सकता, हूँ क्योंकि विरोध हो चुका है। हूँ सरकार को घट्टो घट्ट इस जी प्रस्ताव के कुछ ना कुछ सोध करनी पेगी, क्योंकि राज्यों के जो कानून का अधिकार राज्यों का है, उन्होंने दखल अंदाजी केंद्र किन्नी कर सकता, किमें कर सकता, ये जो 14 मुख्यमंत्री ने जो होर जोड़े राज ने उन्होंने जोड़े प्रतिक्रम ने उन्होंने विचार करना पेगा। सरकार को चाहिए भी आम सहमति बनाने के लिए थोड़ा जहा लचकदार होना चाहिए बतीरा, क्योंकि बहुत अहम गल है कि सारे राज्यों भरोसे लैके ही इस तरह का केंद्र स्थापित किया जाना चाहिए। बिल्कुल जी। सो इस दौरान लेकिन के बड़ी प्रमुखता के नाल एक खबर कल तो चर्चा के है कि दिल्ली पुलिस को वड्डी कामयाबी मिली है कि लश्करे तैयबा के 2 शकी अतवादी गिरफ़्तार किए गए हैं। तो योजना घड़ी जा रही थी कि होली दे नेड़े तेड़े दिल्ली के प्रमुख बाजारों के 18 के करीब धमाके किए जाने से बराड़ साहब। सो एक पास असी ये अतवाद हाँ जी दिया घटनावां करन दे लई अजिहे लोग सरगर्म ने, तो दूसरे पास NCTC बनाउण दे लई इह काफ़ी सारा विवादित मुद्दा साडे देश दे विच की महसूस करदे हो? एक तो यह है भी जो अतवाद विरोधी केंद्र है उसकी जरूरत बाद दे विच, असल विच पुलिस जिहड़ी साडी है कि जन्नी फौजी दस्ते ने जां खुफिया एजेंसियां ने वह अपने आप च समर्थ ने इस तरह की कार्रवाई करन दे लई, इस तरह के जिहड़े अंसर ने उन्हां दे खिलाफ़ कार्रवाई करन दे लई। पर जिहड़े दिल्ली पुलिस के दावे ने उन्हां ते थोड़ा जिहा क्योंकि यकीन नहीं किया जा सकता। पिछले समय के भी इस तरह होया भी पुलिस दावे कर दी भी असं बंदे फड़ लेने बाद भी बम धमाके हो जाते हैं, क्योंकि दिल्ली के लगातार इस तरह की घटनावां हुई ने। मैं ये लगता भी थोड़ा इस गल की सूँ उड़ीक करनी चाहिए है भी जो व्यक्ति फड़े गए हैं वो वाकई इस तरह के हैगे सके या इस तरह की योजनाबंदी सी। कई बार पुलिस अधिकारी अपने नंबर बनाने के लिए अधिकार इस तरह दावे कर जाते हैं, इस करके दावे की जी असलीयत अदालत के ही पता लगेगी आने वाले समय के। जरूरत इस गल की है भी जी इस तरह की घटनावां हो रही ने उन्होंने संबंधित व्यक्ति फड़े जा जे असली जिम्मेवार ने, जे जे मास्टरमाइंड ने या दूसरे नहीं फड़े जाते हैं उन्होंने चर इस तरह की वारदातें नहीं रुकनिया है। ठीक है जी। सो इन्हें दोनों का 10 दिनों का पुलिस रिमांड दिया गया है, तो क्या यह जा रहा कि इन्हों ट्रेनिंग पाकिस्तान तो मिली सी, लेकिन कि पाकिस्तान के बारे एक बड़ी चंगी खबर भारत के हवाले के नाल आई है कि उतों की
ਕੇਂਦਰੀ ਕੈਬਨਿਟ ਨੇ ਸਰਬਸੰਮਤੀ ਦੇ ਨਾਲ ਇੱਕ ਮਤਾ ਪਾਸ ਕੀਤਾ ਅਤੇ ਭਾਰਤੀ ਵਸਤਾਂ ਦੇ ਲਈ ਪਾਕਿਸਤਾਨ ਬਾਜ਼ਾਰ ਖੋਲ੍ਹਿਆ ਜਾ ਰਿਹਾ ਅਤੇ ਨੈਗੇਟਿਵ ਵਸਤਾਂ ਦੀ ਲਿਸਟ ਨੂੰ ਵੀ ਪ੍ਰਵਾਨਗੀ ਦੇ ਦਿੱਤੀ ਗਈ ਹੈ। ਲੇਕਿਨ ਕਿ ਇਸ ਸਾਲ ਦੇ ਅਖੀਰ ਤੱਕ ਅਜੇ ਇਸ ਫੈਸਲੇ ਨੂੰ ਅਮਲੀ ਰੂਪ ਦਿੱਤੇ ਜਾਣ ਤੱਕ ਇੰਤਜ਼ਾਰ ਕਰਨ ਦੀ ਲੋੜ, ਸੋ ਪਾਕਿਸਤਾਨ ਦੀ ਕੇਂਦਰੀ ਕੈਬਨਿਟ ਦਾ ਇਹ ਫੈਸਲਾ ਕਿੰਨਾ ਕਾਇਮ ਸਮਝਦੇ ਹੋ? ਦੇਖੋ, ਪਹਿਲੀ ਗੱਲ ਤਾਂ ਇਹ ਪਾਕਿਸਤਾਨ ਦੇ ਵਿੱਚ ਜਿਹੜੇ ਹਾਲਾਤ ਨੇ ਉਹਦੇ ਵਿੱਚ ਸਰਕਾਰ ਕਈ ਵਾਰੀ ਫੈਸਲੇ ਲੈ ਲੈਂਦੀ ਹੈ, ਬਾਅਦ ਦੇ ਵਿੱਚ ਉਹ ਫੈਸਲਿਆਂ ਵਿੱਚੋਂ ਪਿੱਛੇ ਹਟਣਾ ਪੈਂਦਾ, ਕਿਉਂਕਿ ਪਿੱਛੇ ਜੇ ਕੇਂਦਰੀ ਕੈਬਨਿਟ ਜਿਹੜੀ ਪਾਕਿਸਤਾਨ ਦੀ ਉਹਨੇ ਫੈਸਲਾ ਲਿਆ ਸੀਗਾ ਵੀ ਭਾਰਤ ਨੂੰ ਤਰਜੀਹੀ ਦੇਸ਼ ਦਾ ਦਰਜਾ ਦਿੱਤਾ ਜਾਵੇਗਾ, ਪਰ ਅੰਦਰੂਨੀ ਦਬਾਅ ਇੰਨਾ ਜ਼ਿਆਦਾ ਆ ਸਰਕਾਰ ਉੱਪਰ ਵੀ ਉਹ ਸਰਕਾਰ ਨੂੰ ਉਸ ਫੈਸਲੇ ਤੋਂ ਪਿੱਛੇ ਹਟਣਾ ਪਿਆ। ਹੁਣ ਵੀ ਦੋਨੇ ਦੇਸ਼ਾਂ ਵਿੱਚ ਦੁਵੱਲੀ ਗੱਲਬਾਤ ਹੋਈ, ਉਹਦੇ ਵਿੱਚ ਇਹ ਫੈਸਲਾ ਹੋਇਆ ਵੀ ਦੋਨੇ ਦੇਸ਼ਾਂ 'ਚ ਵਪਾਰ ਵਧਾਇਆ ਜਾਊਗਾ, ਕਿਉਂਕਿ ਹੁਣ ਜਿਹੜਾ ਵਪਾਰ ਉਹ ਸਿਰਫ 1% ਹੈ, ਪਾਕਿਸਤਾਨ ਜਿੰਨੇ ਚੀਜ਼ਾਂ ਬਾਹਰੋਂ ਮੰਗਾਉਂਦਾ ਹੈ ਉਹ 'ਚ 1% ਭਾਰਤ ਤੋਂ ਮੰਗਾਈਆਂ ਜਾਂਦੀਆਂ ਨੇ, ਅਤੇ ਉਹਨੂੰ ਭਾਰਤ ਚਾਹੁੰਦਾ ਵੀ 10% ਘੱਟੋ ਘੱਟ ਪਹੁੰਚਾਇਆ ਜਾਵੇ ਇਸ ਨੂੰ ਵਪਾਰ ਨੂੰ, ਅਤੇ ਇਸ ਕਰਕੇ ਇਹ ਇੱਕ ਪਹਿਲੀ ਲੋੜ ਸੀਗੀ। ਪਰ ਇਹ ਕੇਂਦਰੀ ਕੈਬਨਿਟ ਜਿਹੜਾ ਫੈਸਲਾ ਲਿਆ ਇਹ ਅੱਗੋਂ ਲਾਗੂ ਹੁੰਦਾ ਜਾਂ ਕੇਂਦਰੀ ਕੈਬਨਿਟ ਜਿਹੜਾ ਵਿਰੋਧ ਹੋ ਰਿਹਾ ਪਾਕਿਸਤਾਨ ਦੇ ਵਿੱਚ ਵੱਖ ਵੱਖ ਜਥੇਬੰਦੀਆਂ ਵੱਲੋਂ ਉਹਨੂੰ ਝੱਲ ਸਕਦੀ ਕਿ ਨਹੀਂ, ਇਹ ਤਾਂ ਮੁਨਸਰ ਕਰਦਾ, ਉਸ ਤੋਂ ਬਾਅਦ ਹੀ ਫੈਸਲਾ ਲਾਗੂ ਹੁੰਦਾ। ਪਰ ਇਹ ਕਿਉਂਕਿ ਇੱਕ ਪਹਿਲੀ ਕੜੀ ਸੀਗੀ, ਜੇ ਜਿਹੜੀ ਨੈਗੇਟਿਵ ਸੂਚੀ ਖਤਮ ਨਾ ਪੱਖੀ ਜਿਹੜੀ ਸੂਚੀ ਹੈ 1200 ਚੀਜ਼ਾਂ ਦੀ ਉਹ ਖਤਮ ਹੋਣ ਤੋਂ ਬਾਅਦ ਹੀ ਭਾਰਤ ਨੂੰ ਇੱਕ ਤਰਜੀਹੀ ਦੇਸ਼ ਦਾ ਦਰਜਾ ਦਿੱਤਾ ਜਾ ਸਕਦਾ ਹੈ, ਇੱਕ ਕਾਨੂੰਨੀ ਪ੍ਰਕਿਰਿਆ। ਅਤੇ ਮੈਂ ਸਮਝਦਾ ਇਹਨੂੰ ਸਾਨੂੰ ਇਹ ਆਸ ਰੱਖਣੀ ਚਾਹੀਦੀ ਵੀ ਪਾਕਿਸਤਾਨ ਦੀ ਸਰਕਾਰ ਸਾਰੇ ਵਿਰੋਧਾਂ ਦੇ ਬਾਵਜੂਦ ਇਹਦੇ ਉੱਤੇ ਕਾਇਮ ਰਹੂਗੀ ਅਤੇ ਭਾਰਤ ਨੂੰ ਤਰਜੀਹੀ ਦੇਸ਼ ਦਾ ਦਰਜਾ ਦੇਊਗੀ, ਇਹ ਦੋਨੇ ਦੇਸ਼ਾਂ ਦੇ ਪੱਖ ਵਿੱਚ ਹੈ। ਠੀਕ ਹੈ ਜੀ, ਸੋ ਜੇ ਇਹ ਅੱਗੇ ਚੱਲ ਕੇ ਫੈਸਲਾ ਪਾਕਿਸਤਾਨ ਦੀ ਕੈਬਨਿਟ ਦਾ ਅਮਲੀ ਰੂਪ ਦੇ ਵਿੱਚ ਲਾਗੂ ਹੁੰਦਾ ਤਾਂ ਹੁਣ ਤੱਕ ਭਾਰਤ ਭੇਜ ਰਿਹਾ ਪਾਕਿਸਤਾਨ ਨੂੰ ਤਕਰੀਬਨ 2000 ਵਸਤਾਂ ਅਤੇ ਉਸ ਤੋਂ ਬਾਅਦ 6500 ਵਸਤਾਂ ਪਾਕਿਸਤਾਨ ਨੂੰ ਜੋ ਹਨ ਉਹ ਭੇਜੀਆਂ ਜਾ ਸਕਣਗੀਆਂ। ਅਗਲੀ ਖਬਰ ਹੈ ਸਾਡੇ ਕੋਲ ਪੰਜਾਬ ਅਤੇ ਹਰਿਆਣਾ ਹਾਈਕੋਰਟ ਦੇ ਹਵਾਲੇ ਦੇ ਨਾਲ ਜੀ, ਇੱਕ ਨਵਾਂ ਇਤਿਹਾਸ ਬਣਾਇਆ ਹੈ ਹਾਈਕੋਰਟ ਨੇ, ਤਾਂ ਸਿੱਖਿਆ ਵਿਭਾਗ ਦੇ ਨਾਲ ਜੁੜੇ ਹੋਏ ਕੁਝ ਮਾਮਲੇ ਹੈ ਜੀ ਵਿਚਾਰ ਅਧੀਨ ਹਨ, ਤਕਰੀਬਨ 431 ਉਹਨਾਂ ਦੇ ਵਿੱਚੋਂ 9.5 ਘੰਟਿਆਂ ਦੇ ਵਿੱਚ ਹੀ 157 ਮਾਮਲਿਆਂ ਦਾ ਨਿਪਟਾਰਾ ਕਰ ਦਿੱਤਾ ਗਿਆ ਇੱਕ ਵਿਸ਼ੇਸ਼ ਪ੍ਰੋਜੈਕਟ ਦੇ ਤਹਿਤ। ਸੋ ਇਸ ਤਰੀਕੇ ਦੇ ਨਾਲ ਜੇ ਸਾਡੇ ਕਹਿ ਲਓ ਕਿ ਨਿਆਂ ਪ੍ਰਣਾਲੀ ਦੇ ਵਿੱਚ ਤੇਜ਼ੀ ਆ ਜਾਏ ਫੈਸਲੇ ਕਰਨ ਦੀ, ਅਤੇ ਫੈਸਲੇ ਉਡੀਕਦੇ ਲੋਕ ਬਿਰਖ ਹੋਣੋਂ ਬਚ ਜਾਣਗੇ। ਬਿਲਕੁਲ ਜਲ ਸਾਹਿਬ, ਅਸਲ 'ਚ ਸਾਨੂੰ ਇਹ ਆਸ ਰੱਖਣੀ ਚਾਹੀਦੀ ਹੈ, ਸਾਨੂੰ ਵਧਾਈ ਵੀ ਦੇਣੀ ਚਾਹੀਦੀ ਜਲ ਸਾਹਿਬਾਨ ਨੂੰ। ਸੁਪਰੀਮ ਕੋਰਟ ਦੇ ਜਿਹੜੀ ਪਹਿਲਕਦਮੀ ਉੱਪਰ ਇਹ ਫੈਸਲਾ ਲਿਆ ਗਿਆ ਸੀਗਾ ਵੀ ਜਿਹੜੇ ਇਸ ਤਰ੍ਹਾਂ ਦੇ ਵੱਖ ਵੱਖ ਵਿਭਾਗ ਨੇ ਉਹਨਾਂ ਦੇ ਜਿਹੜੇ ਮੁਕੱਦਮੇ ਨੇ ਉਹਨੂੰ ਇੱਕੋ ਥਾਂ ਰੱਖ ਕੇ ਉਹਨੂੰ ਵਿਚਾਰਿਆ ਜਾਵੇ, ਕਿਉਂਕਿ ਕੁਝ ਮੁਕੱਦਮੇ ਜਿਹੜੇ ਇੱਕੋ ਤਰ੍ਹਾਂ ਦੇ ਸੀਗੇ, ਕੋਈ 450 ਦੇ ਕਰੀਬ ਮੁਕੱਦਮੇ ਸਿੱਖਿਆ ਵਿਭਾਗ ਦੇ ਹਾਈਕੋਰਟ 'ਚ ਲੰਬਿਤ ਪਏ ਸੀਗੇ, ਅਤੇ ਹਾਈਕੋਰਟ ਨੇ ਜਦੋਂ ਨੋਟਿਸ ਲਿਆ ਉਦੋਂ ਬਾਅਦ 'ਚ ਹਾਈਕੋਰਟ ਇਸ ਗੱਲ ਤੋਂ ਨਾਰਾਜ਼ ਵੀ ਸੀ ਵੀ ਜਿਹੜੇ ਸਿੱਖਿਆ ਵਿਭਾਗ ਨਾਲ ਅਧਿਕਾਰੀ ਨੇ ਜਾਂ ਅਧਿਆਪਕ ਸਾਹਿਬਾਨ ਨੇ ਉਹ ਬੇਲੋੜੀ ਮੁਕੱਦਮੇਬਾਜ਼ੀ ਕਰਦੇ ਨੇ। ਇਹਨਾਂ 'ਚ ਜ਼ਿਆਦਾਤਰ ਮੁਕੱਦਮੇ ਬਹੁਤ ਮਾਮੂਲੀ ਸੀਗੇ, 5-5 ਮਿੰਟਾਂ 'ਚ ਵੀ ਉਹ ਨਿਬੜ ਗਏ, ਅਤੇ ਇਸ ਤਰ੍ਹਾਂ ਦੀ ਸਾਨੂੰ ਜ਼ਰੂਰਤ ਹੈ ਵੀ ਵੱਖ ਵੱਖ ਵਿਭਾਗਾਂ ਦੇ ਜਿਹੜੇ ਮੁਕੱਦਮੇ ਨੇ ਉਹ ਇਕੱਠੇ ਇੱਕ ਦਿਨ ਨਿਬੜੇ ਜਾਣ, ਜਿਹੜੇ ਇੱਕੋ ਜਿੱਕੇ ਮੁਕੱਦਮੇ ਨੇ ਉਹਨਾਂ ਦਾ ਇੱਕ ਦੂਸਰੇ ਨਾਲ ਕਲੱਬ ਕਰਕੇ ਨਿਪਟਾਰਾ ਕੀਤਾ ਜਾਵੇ। ਪਰ ਇਹਦੇ ਵਿੱਚ ਇਹ ਵੀ ਦੇਖਣ ਦੀ ਗੱਲ ਹੈ ਵੀ ਹਾਈਕੋਰਟ ਦੇ ਵਿੱਚ ਜਾਂ ਦੂਜੀਆਂ ਸਾਡੀਆਂ ਅਦਾਲਤਾਂ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਕੇਸ ਲੰਬਿਤ ਪਏ ਨੇ, ਅਤੇ ਉਹ ਨਿਬੇੜਨ ਦੇ ਲਈ ਹੋਰ ਜੱਜਾਂ ਦੀ ਜ਼ਰੂਰਤ ਹੈ, ਹੋਰ ਸਮੇਂ ਦੀ ਜ਼ਰੂਰਤ ਹੈ। ਰਾਤ ਦੀਆਂ ਜਿਹੜੀਆਂ ਅਦਾਲਤਾਂ ਦੀ ਇੱਕ ਸ਼ੁਰੂ ਕੀਤੀ ਸੀ ਉਹਨੂੰ ਹੋਰ ਜ਼ਿਆਦਾ ਵੱਡੇ ਪੱਧਰ 'ਤੇ ਕਰਨ ਦੀ ਜ਼ਰੂਰਤ ਹੈਗੀ, ਕਿਉਂਕਿ ਹਾਈਕੋਰਟ ਨੇ ਜੇ ਕੱਲ੍ਹ ਕੋਈ 250 ਦੇ ਕਰੀਬ ਮੁਕੱਦਮਾ ਸੁਣਿਆ, 157 ਦੇ ਕਰੀਬ ਸੁਣਿਆ, ਤਾਂ ਇਹਦੇ ਨਾਲ ਦੂਸਰੇ ਮੁਕੱਦਮੇ ਵੀ ਨਹੀਂ ਸੁਣੇ ਗਏ, ਕਿਉਂਕਿ ਦੂਸਰੇ ਮੁਕੱਦਮਿਆਂ ਦੀ ਤਰੀਕਾਂ ਕੱਲ੍ਹ ਨਹੀਂ ਦਿੱਤੀਆਂ ਹੋਈਆਂ ਹਾਈਕੋਰਟ ਨੇ, ਉਹਦਾ ਵੀ ਨੁਕਸਾਨ ਹੋਇਆ। ਅਤੇ ਸਾਨੂੰ ਜ਼ਰੂਰਤ ਇਸ ਗੱਲ ਦੀ ਹੈ ਵੀ ਇਹ ਨਾਲੋਂ ਨਾਲੇ ਵੀ ਕੰਮ ਚੱਲਣਾ ਚਾਹੀਦਾ, ਪਰ ਨਵੇਂ ਬੈਚ ਬਣਾਏ ਜਾਣੇ ਚਾਹੀਦੇ ਨੇ ਵੱਖ ਵੱਖ ਵਿਭਾਗਾਂ ਲਈ, ਉਹ ਇਹਦੇ ਵਿੱਚ ਬੇਸ਼ੱਕ ਸਿਵਲੀਅਨ ਨੂੰ ਜਾਂ ਜਿਹੜੇ ਹਾਈਕੋਰਟ ਦੇ ਜਾਂ ਹੋਰ ਜੱਜ ਨੇ ਆਪਣਾ ਐਡਵੋਕੇਟ ਨੇ ਜਿਹੜੇ ਵਕੀਲ ਨੇ ਉਹਨਾਂ ਨੂੰ ਲਿਆ ਜਾਵੇ, ਇਹਨਾਂ ਦਾ ਫੌਰੀ ਤੌਰ 'ਤੇ ਨਿਪਟਾਰਾ ਕੀਤਾ ਜਾਵੇ, ਕਿਉਂਕਿ ਬਹੁਤ ਦੇਰੀ ਨਾਲ ਇਨਸਾਫ ਦੇਣਾ ਬੜੀ ਗਲਤ ਪ੍ਰਾਪਤ ਹੈ। ਠੀਕ ਹੈ ਜੀ, ਸੋ ਪੰਜਾਬ ਅਤੇ ਹਰਿਆਣਾ ਹਾਈਕੋਰਟ ਦਾ ਜੁਡੀਸ਼ੀਅਲ ਇਹ ਪ੍ਰੋਜੈਕਟ ਕਾਫੀ ਸਫਲ ਦੱਸਿਆ ਜਾਂਦਾ। ਇੱਕ ਅਦਾਲਤ ਨਾਲ ਜੁੜੀ ਹੋਈ ਅਗਲੀ ਖਬਰ ਹੈ ਸਾਡੇ ਕੋਲ ਜੀ, ਕਿ ਭਾਰਤੀ ਸੁਪਰੀਮ ਕੋਰਟ ਨੇ ਕਾਫੀ ਸਖਤ ਫੈਸਲਾ ਦਿੱਤਾ ਹੈ ਇੱਕ ਬਲਾਤਕਾਰੀ ਨੂੰ, ਜੋ ਕਿ ਪੂਨਾ ਦੇ ਵਿੱਚ ਇਹ ਘਟਨਾ ਵਾਪਰੀ ਸੀਗੀ ਕਿ ਇੱਕ ਬੱਚੀ ਦਾ ਬਲਾਤਕਾਰ ਕਰਨ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਸੀਗਾ, ਅਤੇ ਹੁਣ ਇਹ ਜੋ ਦੋਸ਼ੀ ਹੈ ਮੌਤ ਦੀ ਸਜ਼ਾ ਇਹ ਮੁਆਫ਼ ਕਰਾਉਣਾ ਚਾਹੁੰਦਾ ਸੀ, ਲੇਕਿਨ ਕਿ ਸੁਪਰੀਮ ਕੋਰਟ ਨੇ ਉਸ ਦੀ ਸਜ਼ਾ ਹੀ ਬਹਾਲ ਨਹੀਂ ਰੱਖੀ। ਇਸ ਦੇ ਨਾਲ ਇਹ ਵੀ ਕਿਹਾ ਕਿ ਇਹਨਾਂ ਘਿਨਾਉਣਾ ਜ਼ੁਰਮ ਕਰਨ ਵਾਲੇ ਵਿਅਕਤੀ ਨੂੰ ਮੌਤ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਬਿਲਕੁਲ, ਮੈਂ ਸਮਝਦਾ ਹਾਈਕੋਰਟ ਸੁਪਰੀਮ ਕੋਰਟ ਦਾ ਜਿਹੜਾ ਨਿਰਦੇਸ਼ ਹੈਗਾ ਜਾਂ ਹੁਕਮ ਹੈ ਇਹ ਬਿਲਕੁਲ ਸਹੀ ਹੈ। ਅੱਜ ਦੇ ਹਾਲਾਤਾਂ ਦੇ ਵਿੱਚ ਜਿਸ ਤਰ੍ਹਾਂ ਦੀਆਂ ਬਲਾਤਕਾਰ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਔਰਤਾਂ ਨਾਲ ਹੋਰ ਜਬਜਨਾਹ ਹੋ ਰਹੇ ਨੇ, ਹੋਰ ਜ਼ੁਲਮ ਹੋ ਰਹੇ ਨੇ, ਉਹਨਾਂ ਨੂੰ ਰੋਕਣ ਦੇ ਲਈ ਇਸ ਤਰ੍ਹਾਂ ਦੀ ਸਖਤ ਸਜ਼ਾਵਾਂ ਦੀ ਬਹੁਤ ਜ਼ਰੂਰਤ ਹੈ। ਮੈਂ ਸਮਝਦਾ ਹੇਠਲੀਆਂ ਜਿਹੜੀਆਂ ਅਦਾਲਤਾਂ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸੰਵੇਦਨਸ਼ੀਲ ਹੋਣਾ ਚਾਹੀਦਾ ਇਸ ਤਰ੍ਹਾਂ ਦੇ ਮੁਕੱਦਮਿਆਂ ਪ੍ਰਤੀ, ਇਸ ਤਰ੍ਹਾਂ ਦੇ ਮੁਕੱਦਮਿਆਂ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀ ਜਾਣੀ ਚਾਹੀਦੀ। ਠੀਕ ਹੈ ਜੀ, ਸੋ ਅਗਲੀ ਸਾਡੇ ਕੋਲ ਖਬਰ ਇਹ ਹੈ ਜੀ ਕਿ ਕਾਲਾ ਧਨ ਜੋ ਇਕੱਠਾ ਕਰਕੇ ਭੇਜਦੇ ਨੇ ਵਿਦੇਸ਼ਾਂ ਨੂੰ, ਖਾਸ ਤੌਰ 'ਤੇ ਸਰਕਾਰੀ ਅਧਿਕਾਰੀ, ਉਹਨਾਂ
बनाए थे काले धन रोकने लिए उन्हें एक प्रस्ताव उन्हें होर भी प्रपोजल कई प्रस्ताव रखे ने उहदे विच एक यह भी रखे गया भी 10 साल की कड़कड़ सज़ा होनी चाहिए है। मैं समझना 10 साल की सज़ा थोड़ी जी घट हैगी ਵਿੱਚ ਹੋਰ ਜ਼ਿਆਦਾ ਸਜ਼ਾ ਹੋਣੀ ਚਾਹੀਦੀ ਉਮਰ ਕੈਦ ਦੀ ਸਜ਼ਾ ਘੱਟੋ ਘੱਟ ਹੋਣੀ ਚਾਹੀਦੀ ਹੈਗੀ ਅਤੇ ਦੂਸਰਾ ਉਹਦੀ ਜਾਇਦਾਦ ਨੂੰ ਵੀ ਜ਼ਬਤ ਕੀਤਾ ਜਾਣਾ ਚਾਹੀਦਾ ਬੇਸ਼ੱਕ ਉਹ ਦੇਸ਼ 'ਚ ਹੋਵੇ ਜਾਂ ਵਿਦੇਸ਼ 'ਚ ਹੋਵੇ ਉਹਦੇ ਰਿਸ਼ਤੇਦਾਰਾਂ ਦੀ ਜਾਇਦਾਦ ਵੀ ਜ਼ਬਤ ਹੋਣੀ ਚਾਹੀਦੀ ਹੈਗੀ ਤਾਂ ਇਸ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਸਿਰਫ 10 ਸਾਲ ਦੀ ਸਜ਼ਾ ਨਾਲ ਜਿਹੜਾ ਅਪਰਾਧ ਨੂੰ ਇਸ ਤਰ੍ਹਾਂ ਦਾ ਜਿਹੜਾ ਬਹੁਤ ਸੰਗੀਨ ਅਪਰਾਧ ਹੈ ਜਿਹੜਾ ਭ੍ਰਿਸ਼ਟਾਚਾਰ ਨਹੀਂ ਰੋਕਿਆ ਜਾ ਸਕਦਾ ਠੀਕ ਹੈ ਜੀ ਸੋ ਸਾਡੇ ਕੋਲ ਇੱਕ ਖਬਰ ਹੈ ਜੀ ਕਾਫੀ ਇਹ ਚਰਚਿਤ ਹੈ ਵੈਸੇ ਸਮੁੱਚੇ ਪੰਜਾਬ ਦੇ ਵਿੱਚ ਹੀ ਕਿ ਤਰਨ ਤਾਰਨ ਦੇ ਲਾਗੇ ਪਿੰਡ ਹੈ ਕੈਰੋਂ ਅਤੇ ਉੱਥੇ ਹੈ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਉਸ ਸਕੂਲ ਦੀ ਪ੍ਰਿੰਸੀਪਲ ਵੱਲੋਂ ਦੋਸ਼ਾਂ ਦੇ ਅਨੁਸਾਰ ਜੀ ਸਕੂਲ ਦੇ ਵਿੱਚ ਜੋ ਵਿਦਿਆਰਥੀਆਂ ਸਨ ਉਹਨਾਂ ਨੂੰ ਮੁਰਗਾ ਬਣਾ ਕੇ ਕੁੱਟਿਆ ਗਿਆ ਗਾਲੀ ਗਲੋਚ ਕੀਤਾ ਗਿਆ ਸੋ ਕਾਫੀ ਤਸ਼ੱਦਦ ਕੀਤਾ ਗਿਆ ਵਿਦਿਆਰਥੀਆਂ ਨਾਲ ਜਿਵੇਂ ਸ਼ਿਕਾਇਤ ਸਿੱਖਿਆ ਵਿਭਾਗ ਨੂੰ ਭੇਜੀ ਹੈ ਜਾਂਚ ਪੜਤਾਲ ਜਾਰੀ ਹੈ ਸੋ ਵਿਦਿਆਰਥੀਆਂ ਦੇ ਨਾਲ ਖਾਸ ਤੌਰ 'ਤੇ ਅਧਿਆਪਕਾਂ ਵੱਲੋਂ ਇਸ ਕਿਸਮ ਦਾ ਵਿਵਹਾਰ ਸਕੂਲਾਂ ਦੇ ਵਿੱਚ ਇਹਦੇ ਬਾਰੇ ਕੀ ਵਿਚਾਰ ਦਰਅਸਲ ਅਸਲ 'ਚ ਸਾਡੇ ਇੱਥੇ ਅਸੀਂ ਇਸ ਤਰ੍ਹਾਂ ਸੋਚਦੇ ਹਾਂ ਸਾਡੇ ਅਧਿਆਪਕ ਸਾਹਿਬਾਨ ਸਾਡੇ ਮਾਪੇ ਵੀ ਇਸ ਤਰ੍ਹਾਂ ਸੋਚਦੇ ਨੇ ਬੱਚਿਆਂ ਨੂੰ ਰਾਤ ਘਾ ਕੇ ਹੀ ਅਸੀਂ ਇਸ ਤਰ੍ਹਾਂ ਉਹਨਾਂ ਨੂੰ ਪੜ੍ਹਾਈ ਕਰਾ ਸਕਦੇ ਹਾਂ ਮੇਰਾ ਖਿਆਲ ਹੈ ਇਹ ਇੱਕ ਗਲਤ ਖਿਆਲ ਹੈਗਾ ਇਸ ਖਿਆਲ ਨੂੰ ਸਾਨੂੰ ਮਨ 'ਚ ਕੱਢਣਾ ਪਊ ਅਧਿਆਪਕਾਂ ਨੂੰ ਵੀ ਇਸ ਤਰ੍ਹਾਂ ਦੀ ਸਿੱਖਿਆ ਦੇਣੀ ਚਾਹੀਦੀ ਹੈ ਵੀ ਬੱਚਿਆਂ ਨਾਲ ਕਿਸੇ ਤਰ੍ਹਾਂ ਦਾ ਜਿਹੜਾ ਸਰੀਰਕ ਤਸ਼ੱਦਦ ਦਾ ਨਹੀਂ ਹੋਣਾ ਚਾਹੀਦਾ ਕਿਉਂਕਿ ਬੱਚਿਆਂ ਨੂੰ ਬਹੁਤ ਪਿਆਰ ਨਾਲ ਪੜ੍ਹਾਇਆ ਜਾਣਾ ਚਾਹੀਦਾ ਤਕਨੀਕ ਨਾਲ ਪੜ੍ਹਾਇਆ ਜਾਣਾ ਚਾਹੀਦਾ ਇਸ ਤਰ੍ਹਾਂ ਦੀਆਂ ਘਟਨਾਵਾਂ ਪਹਿਲਾਂ ਵੀ ਕੁਝ ਸਕੂਲਾਂ ਦੇ ਵਿੱਚ ਆਈਆਂ ਹਨ ਤਰਨ ਤਾਰਨ ਦੇ ਸਕੂਲ ਦੇ ਵਿੱਚ ਜੋ ਘਟਨਾ ਸਾਹਮਣੇ ਆਈ ਉਹ ਮੈਂ ਸਮਝਦਾ ਬਹੁਤ ਹੀ ਚਿੰਤਾਜਨਕ ਹੈਗੀ ਇਹਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ ਸੰਬੰਧਿਤ ਜਿਹੜੇ ਅਧਿਕਾਰੀ ਜਾਂ ਅਧਿਆਪਕ ਜਿਹਨਾਂ ਇਸ ਵਿੱਚ ਸ਼ਾਮਿਲ ਨੇ ਉਹਨਾਂ ਖਿਲਾਫ਼ ਫੌਰੀ ਤੌਰ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਬਿਲਕੁਲ ਜੀ ਸੋ ਕਾਫੀ ਸਖਤੀ ਦੇ ਨਾਲ ਸਿੱਖਿਆ ਵਿਭਾਗ ਵੱਲੋਂ ਇਸ ਸਾਰੇ ਮਾਮਲੇ ਦੀ ਕੀਤੀ ਜਾ ਰਹੀ ਹੈ ਜਾਂਚ ਪੜਤਾਲ ਇਸੇ ਦੌਰਾਨ ਲੇਕਿਨ ਕਿ ਹੋਰ ਸਕੂਲਾਂ ਦੇ ਨਾਲ ਜੁੜੀ ਹੋਈ ਸਾਡੇ ਕੋਲ ਖਬਰ ਇਹ ਆਈ ਹੈ ਕਿ ਮਿਡ ਡੇ ਮੀਲ ਮਿਲਦਾ ਬੱਚਿਆਂ ਨੂੰ ਅਤੇ ਕਾਫੀ ਸ਼ਿਕਾਇਤਾਂ ਰਹਿੰਦੀਆਂ ਨੇ ਕਿ ਇਹ ਮਿਡ ਡੇ ਮੀਲ ਜੋ ਹੈ ਠੀਕ ਤਰੀਕੇ ਦੇ ਨਾਲ ਬੱਚਿਆਂ ਤੱਕ ਨਹੀਂ ਪਹੁੰਚਦਾ ਹੁਣ ਲੇਕਿਨ ਕਿ ਪਤਾ ਲੱਗਾ ਜੀ ਕਿ ਜੋ ਮਿਡ ਡੇ ਮੀਲ ਹੈ ਉਹ ਬੱਚਿਆਂ ਦਾ ਉਹਨਾਂ ਦੀਆਂ ਮਾਤਾਵਾਂ ਆਪ ਚੈੱਕ ਕਰ ਸਕਣਗੀਆਂ ਸੋ ਇਹ ਠੀਕ ਇਸ ਦੇ ਨਾਲ ਮਿਡ ਡੇ ਮੀਲ ਦੇ ਵਿੱਚ ਸੁਧਾਰ ਹੋਏ ਜਲ ਸਭ ਵਿੱਚ ਜਿਹੜੇ ਪੰਜਾਬ ਦੇ ਸਕੂਲ ਨੇ ਨਾ ਉਹਨਾਂ ਦੇ ਵਿੱਚ ਕੋਈ 1800 ਸਕੂਲਾਂ ਵਿੱਚ 40,000 ਬੱਚੇ ਨੂੰ ਇਹ ਭੋਜਨ ਮਿਲ ਰਿਹਾ ਹੈਗਾ ਅਸੀਂ ਸਾਡੇ ਮਾਪੇ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਸਕੂਲਾਂ ਦੇ ਵਿੱਚ ਬਹੁਤ ਸਾਰੇ ਸਕੂਲਾਂ ਵਿੱਚ ਪਹਿਲਾਂ ਹੀ ਮਾਪੇ ਅਧਿਆਪਕ ਸਭਾਵਾਂ ਬਣੀਆਂ ਹੋਈਆਂ ਨੇ ਜੇ ਉਹ ਚਾਹੁਣ ਪਹਿਲਾਂ ਵੀ ਉਹ ਚੈੱਕ ਕਰ ਸਕਦੇ ਨੇ ਅਤੇ ਪਰ ਇਹ ਬੜੀ ਦੁੱਖ ਦੀ ਗੱਲ ਹੈ ਪੰਚਾਇਤਾਂ ਕੋਲ ਵੀ ਅਧਿਕਾਰ ਹੈਗਾ ਪਰ ਇਹ ਪ੍ਰਪੋਜ਼ਲ ਫਿਰ ਵੀ ਚੰਗੀ ਹੈ ਕਿਉਂਕਿ ਮਾਮਾ ਨੂੰ ਜ਼ਿਆਦਾ ਫਿਕਰ ਹੁੰਦੀ ਹੈ ਬੱਚਿਆਂ ਦੀ ਜੇ ਮਾਮਾ ਇਸ ਵੱਲ ਧਿਆਨ ਦੇਣ ਮਾਮਾ ਨੂੰ ਜਾਗਰੂਕ ਹੋਣ ਮਾਮਾ ਨੂੰ ਸਕੂਲ ਦੇ ਵਿੱਚ ਜਾਣਾ ਚਾਹੀਦਾ ਇਹ ਦੇਖਣਾ ਚਾਹੀਦਾ ਵੀ ਉਹਨਾਂ ਨੂੰ ਜਿਹੜਾ ਬੱਚਿਆਂ ਨੂੰ ਭੋਜਨ ਮਿਲਿਆ ਠੀਕ ਮਿਲ ਰਿਹਾ ਇਹਦੇ ਥੋੜ੍ਹੇ ਜਿਹੇ ਅੱਛੇ ਨਤੀਜੇ ਨਿਕਲ ਸਕਦੇ ਨੇ ਮੈਂ ਸਮਝਦਾ ਇੱਥੇ ਕੰਮ ਹੋਣਾ ਚਾਹੀਦਾ ਠੀਕ ਹੈ ਜੀ ਸੋ ਸਾਡੇ ਕੋਲ ਅਗਲੀ ਖਬਰ ਹੈ ਪ੍ਰਮੁੱਖਤਾ ਦੇ ਨਾਲ ਅਖਬਾਰ ਦੇ ਵਿੱਚ ਛਪੀ ਹੈ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਸਾਡੇ ਪੰਜਾਬੀ ਨੌਜਵਾਨ ਪਾਲਣਾ ਚਾਹੁੰਦੇ ਨੇ ਸਵਰਗੀ ਸੁਪਨਿਆਂ ਦਾ ਜੀਵਨ ਲੇਕਿਨ ਕਿ ਉਹਨਾਂ ਦਾ ਜੀਵਨ ਹੁਣ ਜਾਣਕਾਰੀਆਂ ਦੀ ਘਾਟ ਕਰਕੇ ਅੰਧਾ ਧੁੰਦ ਜਾਈ ਜਾ ਰਹੇ ਨੇ ਅਤੇ ਬਣ ਰਿਹਾ ਹੈ ਨਰਕ ਸੋ ਇੰਗਲੈਂਡ ਦੇ ਵਿੱਚ ਗਏ ਹੋਏ ਸਾਡੇ ਪੰਜਾਬੀ ਨੌਜਵਾਨ ਕਾਫੀ ਤਰਾਸਦੀਆਂ ਦੇ ਵਿੱਚੋਂ ਗੁਜ਼ਰ ਰਹੇ ਨੇ ਸੋ ਇਸ ਤਰੀਕੇ ਦੇ ਨਾਲ ਅੰਧਾ ਧੁੰਦ ਵਿਦੇਸ਼ਾਂ ਨੂੰ ਪ੍ਰਵਾਸ ਕਰਨਾ ਪੰਜਾਬ ਤੋਂ ਪੰਜਾਬੀਅਤ ਲਈ ਕਿੰਨਾ ਕੁ ਘਾਤਕ ਹੈ ਮੈਂ ਸਮਝਦਾ ਪੰਜਾਬੀਆਂ ਲਈ ਨਹੀਂ ਪੂਰੀ ਮਨੁੱਖਤਾ ਲਈ ਇਹ ਬਹੁਤ ਘਾਤਕ ਹੈਗਾ ਇਸ ਤਰ੍ਹਾਂ ਦੀ ਜਿਹੜੀ ਸਰਗਰਮੀ ਹੈ ਇਹਨੂੰ ਬੰਦ ਹੋਣੀ ਚਾਹੀਦੀ ਹੈਗੀ ਕਿਉਂਕਿ ਜਿਹੜੇ ਕਿਸ ਤਰ੍ਹਾਂ ਦੀ ਅਸੀਂ ਦੂਸਰੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਜਾਂਦੇ ਹਾਂ ਤਾਂ ਕਿਸੇ ਤਰ੍ਹਾਂ ਦੀ ਸੈਟਲਮੈਂਟ ਦੀ ਸੰਭਾਵਨਾ ਮੇਰੇ ਖਿਆਲ ਨਹੀਂ ਹੈਗੀ ਤੁਸੀਂ ਆਪ ਵਿਦੇਸ਼ ਦੇ ਵਿੱਚ ਰਹਿੰਦੇ ਹੋ ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਉੱਥੇ ਰੁਜ਼ਗਾਰ ਦੇ ਮੌਕੇ ਘੱਟ ਰਹੇ ਨੇ ਸਾਰੇ ਥਾਵਾਂ 'ਤੇ ਅਤੇ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਪੰਜਾਬੀਆਂ ਦਾ ਫਸਣਾ ਮੈਂ ਸਮਝਦਾ ਬਹੁਤ ਦੁੱਖਦਾਈ ਹੈ ਸਰਕਾਰ ਇਹਦੇ ਵੱਲ 'ਚ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਹੀ ਸਰਕਾਰ ਨੂੰ ਚਾਹੀਦਾ ਵੀ ਇਸ ਨੂੰ ਕਾਨੂੰਨੀ ਰੂਪ ਦਿੱਤਾ ਜਾਵੇ ਬਾਹਰ ਭੇਜਣ ਦੇ ਜਿਹੜੇ ਤਰੀਕੇ ਹਨ ਬਾਹਰਲੇ ਦੇਸ਼ਾਂ ਜਿਹੜੀ ਨੌਕਰੀਆਂ ਦੇ ਮੌਕੇ ਨੇ ਉਹਨਾਂ ਬਾਰੇ ਜਾਣਕਾਰੀ ਮੁਹੱਈਆ ਨੌਜਵਾਨਾਂ ਨੂੰ ਹੋਣੀ ਚਾਹੀਦੀ ਹੈ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੇ ਕੇਂਦਰ ਖੋਲ੍ਹੇ ਜਾਣੇ ਚਾਹੀਦੇ ਨੇ ਇਹ ਬੜੀ ਦੁੱਖ ਦੀ ਗੱਲ ਹੈ ਬਾਹਰ ਸਾਡੇ ਪੰਜਾਬੀ ਵੀਰ ਇਸ ਬਹੁਤ ਵੱਡੀ ਤਰੱਕੀ ਵੀ ਕੀਤੀ ਹੈ ਕਈ ਥਾਵਾਂ 'ਤੇ ਸਾਡੇ ਵੀਰਾਂ ਨੇ ਪਰ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਨੇ ਉਹਨਾਂ ਨੂੰ ਖੱਜਲ ਖੁਆਰ ਹੋਣਾ ਹੀ ਪੈਂਦਾ ਇਸ ਕਰਕੇ ਸਾਨੂੰ ਇਸ ਗੱਲ ਵੱਲ ਧਿਆਨ ਦੀ ਜ਼ਰੂਰਤ ਹੈਗੀ ਸਾਨੂੰ ਪਹਿਲਾਂ ਨੌਜਵਾਨਾਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ ਰੁਜ਼ਗਾਰ ਦੇ ਕਾਬਲ ਬਣਾਉਣਾ ਚਾਹੀਦਾ ਉਸ ਤੋਂ ਬਾਅਦ ਜੇ ਕੋਈ ਮੌਕੇ ਹੈਗੇ ਨੇ ਬਾਹਰ ਤਾਂ ਉਹ ਉਹਨਾਂ ਨੂੰ ਬਾਹਰ ਜਾਣਾ ਚਾਹੀਦਾ ਉਹ ਵੀ ਫਿਰ ਇੱਕ ਲੀਗਲ ਤਰੀਕੇ ਨਾਲ ਕਾਨੂੰਨੀ ਤਰੀਕੇ ਨਾਲ ਜਾਣਾ ਚਾਹੀਦਾ ਗੈਰ ਕਾਨੂੰਨੀ ਤਰੀਕੇ ਨਾਲ ਜਾਣਾ ਮੈਂ ਸਮਝਦਾ ਕਲੰਕ ਹੈ ਸੋ ਇੱਕ ਪਾਸੇ ਤਾਂ ਇੰਗਲੈਂਡ ਵਰਗੇ ਦੇਸ਼ ਵੱਲੋਂ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ ਕਿ ਵੀਜ਼ਾ ਨਿਯਮ ਜੋ ਹਨ ਉਹ ਵੀ ਸਖਤ ਕੀਤੇ ਜਾ ਰਹੇ ਨੇ ਦੂਸਰੇ ਪਾਸੇ ਸਾਡੇ ਪੰਜਾਬ ਦੇ ਵਿੱਚ ਹੀ ਵੱਡੀ ਤਾਦਾਦ ਦੇ ਵਿੱਚ ਲੋਕ ਅਜਿਹੇ ਨੇ ਜਿਹੜੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਜਾਣਾ ਚਾਹੁੰਦੇ ਨੇ ਫਿਰ ਉਹ ਏਜੰਟਾਂ ਦੇ ਢਾਈ ਵੀ ਚੜ੍ਹਦੇ ਨੇ ਵੱਡੀਆਂ ਰਕਮਾਂ ਕਈ ਵਾਰੀ ਉਹਨਾਂ ਕੋਲ ਲੁੱਟੀਆਂ ਜਾ ਰਹੀਆਂ ਨੇ ਦੂਸਰੇ ਪਾਸੇ ਜਿਹੜੇ ਗਏ ਹੋਏ ਨੇ ਉਹ ਉੱਥੇ ਕਈ ਵਾਰੀ ਰਹਿਣ ਲਈ ਉਹਨਾਂ ਨੂੰ ਟਿਕਾਣਾ ਸਭ ਉੱਥੇ ਸ਼ੋਸ਼ਣ ਵੀ ਉਹਨਾਂ ਦਾ ਹੋ ਰਿਹਾ ਦੂਸਰਾ ਇਹ ਵੀ ਉੱਥੋਂ ਦੀ ਸਰਕਾਰਾਂ ਦਾ ਰਵੱਈਆ ਅਸਲ 'ਚ ਠੀਕ ਨਹੀਂ ਹੈਗਾ ਮੈਂ ਇੰਗਲੈਂਡ ਦੇ ਵਿੱਚ ਗਿਆ ਇੰਗਲੈਂਡ ਦੀ ਸਰਕਾਰ ਕਹਿ ਰਹੀ ਹੈ ਵੀ ਅਸੀਂ ਗੈਰ ਕਾਨੂੰਨੀ ਪ੍ਰਵਾਸ ਨੂੰ ਠੱਲਾਂਗੇ ਪਰ ਉਹ ਗੈਰ ਕਾਨੂੰਨੀ ਪ੍ਰਵਾਸੀ
ਉਹਨਾਂ ਖਿਲਾਫ ਕਾਰਵਾਈ ਜੇ ਹੁੰਦੀ ਹੈ ਬਹੁਤ ਇੱਕਾ ਦੁੱਕਾ ਥਾਵਾਂ 'ਤੇ ਹੁੰਦੀ ਹੈ। ਬਿਲਕੁਲ ਜੀ। ਸੋ ਲੇਕਿਨ ਕਿ ਜਿਹੜੇ ਜਾਂਦੇ ਨੇ ਹੈ ਜੀ ਵੱਡੇ ਖਰਚੇ ਉਹ ਕਰਕੇ ਜਾਂਦੇ ਨੇ, ਜੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਨੂੰ ਉੱਥੇ ਮਨ ਚਾਹਿਆ ਜੀਵਨ ਨਹੀਂ ਪ੍ਰਾਪਤ ਹੁੰਦਾ ਅਤੇ ਉਹਨਾਂ ਨੂੰ ਕੱਢਿਆ ਜਾਣਾ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਸਮੱਸਿਆ ਹੋ ਸਕਦੀ ਹੈ। ਬਿਲਕੁਲ, ਇਹ ਮਾਨਵੀ ਸਮੱਸਿਆ ਅਸਲ ਦੇ ਵਿੱਚ ਜਿਹੜੇ ਲੋਕ ਜਾਂਦੇ ਨੇ ਉਹ ਵੀ ਲੋੜਵੰਦ ਹੁੰਦੇ ਨੇ, ਇੱਥੇ ਵੀ ਉਹ ਗਰੀਬ ਹੁੰਦੇ ਨੇ, ਇੱਥੋਂ ਪੈਸੇ ਖਰਚ ਕੇ ਜਾਂਦੇ ਨੇ, ਉੱਥੇ ਵੀ ਉਹ ਗਰੀਬੀ ਹੁੰਦੇ ਨੇ ਕਿਉਂਕਿ ਉਹਨਾਂ ਨੂੰ ਘੱਟ ਪੈਸੇ ਮਿਲਦੇ ਨੇ, ਕਈ ਥਾਵਾਂ 'ਤੇ ਕੰਮ ਨਹੀਂ ਮਿਲਦਾ ਹੈਗਾ, ਬਹੁਤ ਸਾਰੇ ਸਾਡੇ ਬੱਚੇ ਨੇ ਉੱਥੇ ਜਿਹੜੇ ਵਿਚਾਰੇ ਬਹੁਤ ਬੁਰੇ ਹਾਲਾਤ 'ਚ ਫਸੇ ਹੋਏ ਨੇ। ਇਹਨੂੰ ਮਾਨਵੀ ਪੱਧਰ 'ਤੇ ਨਜਿੱਠਿਆ ਜਾਣਾ ਚਾਹੀਦਾ, ਸਾਰੀਆਂ ਸਰਕਾਰਾਂ ਨੂੰ ਰਲ ਮਿਲ ਕੇ ਇਹਦੇ ਖਿਲਾਫ਼ ਕਦਮ ਚੁੱਕਣੇ ਚਾਹੀਦੇ ਨੇ। ਬਿਲਕੁਲ ਜੀ। ਸੋ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਖ਼ਬਰਾਂ ਸਾਨੂੰ ਨਹੀਂ ਪੜ੍ਹਨ ਸੁਣਨ ਨੂੰ ਮਿਲਣਗੀਆਂ ਕਿ ਸਾਡੇ ਵਿਦੇਸ਼ ਦੇ ਵਿੱਚ ਜਾਂਦੇ ਨੌਜਵਾਨ ਹੋ ਰਹੇ ਨੇ ਖੱਜਲ ਖੁਆਰ ਅਤੇ ਸੌਣ ਲਈ ਜਗ੍ਹਾ ਨਾ ਮਿਲਣ ਕਰਕੇ ਪੁਲਾਂ ਹੇਠ ਸੌਣ ਨੂੰ ਨੇ ਮਜਬੂਰ। ਖਾਸ ਖ਼ਬਰ ਇੱਕ ਨਜ਼ਰ ਪ੍ਰੋਗਰਾਮ ਦੇ ਨਾਲ ਸਾਡੇ ਦਰਸ਼ਕ ਜੁੜ ਗਏ ਸਨ, ਬਲਜੀਤ ਬਰਾੜ ਜੀ ਪ੍ਰੋਗਰਾਮ 'ਚ ਸ਼ਾਮਿਲ ਹੋ ਰਹੇ ਸੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸ਼ੁਕਰੀਆ ਜੀ। ਅਤੇ ਇਸ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੈ। ਸਤਿ ਸ਼੍ਰੀ ਅਕਾਲ।